हरियाणा के विच इक्वल वर्क इक्वल पे दिता है, हिमाचल च इक्वल वर्क इक्वल पे दिता, राजस्थान च इक्वल वर्क इक्वल पे, पंजाब च क्यों नहीं? जे 40-50 हज़ार घर का खर्चा है तो इन्हां दी सैलरियां तां अध्यापकां तों वी घट ने। 12 साल हो गए इस डिपार्टमेंट की आए नूं, ते सर साडी सैलरी कितनी है? 15 या 16 हज़ार। जे 2 वारी 10 साल काम कर लेंगे तो 2 पेंशन हो जाएंगे, साडा कुछ भी नहीं है। करोना टाइम सारे घर से असीं ड्यूटियां कीतियां, सानू फिर भी नहीं पुछता कोई, जाते सी किता देखे आते सी कि वो की गल, साडे बच्चे नहीं है। आशा वर्कर भी एक इंसान है, जो वोट लेनी होंगी उदो के घर पैर हाथ लाते हैं, जो जित जाते उदो कोई पुछता नहीं सानू। वॉइस ऑफ पंजाब टीवी देखने वाले दर्शकों का बहुत बहुत स्वागत है। दोस्तों इस वेले असी ढकोली दे हस्पताल दे विच खड़े हाँ, जिथे कि तुसी मेरे पिछे देख सकते हो कि हड़ताल ते ने नर्सिंग स्टाफ, डॉक्टर, NHM वर्कर, ये सारे हड़ताल ते जा रहे ने। क्यों? क्योंकि इन्हां दीआं तनखाहां दे विच ना तां वाधा हो रहा है ते ना ही रेगूलर किया जा रहा है। पंजाब दे विच सरकार नवीं आ चुकी है, गल करिए मुख्यमंत्री चरणजीत चन्नी दी, सरकार बन चुकी है, वड्डे वड्डे ऐलान किए जा रहे ने, रोज़ लोगों मिल रहे हैं, पर जो लोग प्रोटेस्ट ते ने, जो लोग हड़ताल कर रहे ने, जो लोग अपनियां मंगां नूं लैके सड़कां ते ने, उन्हां नूं नहीं मिलिया जा रहा। ये उही लोग ने, ये उही फ्रंटलाइन वर्कर ने जो कि करोना समय सड़कां ते उतरे सी लोगों की मदद दे लई, अते पल पल इन्हां ने लोगों की सेवा कीती सी, अणथक मेहनत कीती सी, अपनी जान की परवाह किए बिना अपनियां ड्यूटियां निभाईयां सी, पर तनखाहां पहलां समय ते नहीं मिलियां, ना वधाईयां जा रहियां ने ते ना इन्हां नूं रेगूलर किया जा रहा है। सो गलबात करांगे पूरे स्टाफ दे नाल ते जाणांगे कि आखिर केड़ी केड़ी मंग आ ते क्यों क्यों पूरी नहीं हो रही ते किस प्रकार वो मंग करदे ने कि सरकार उन्हां दी आवाज़ सुने। साडी समूह स्टाफ CSC ढकोली वालों चन्नी साहब जी नूं मुख्यमंत्री साहब नूं बेनती है कि जिन्हें साढ़े NHM के कच्चे मुलाजम ने उन्हां नूं रेगूलर किया जाए। यह सारे पिछले 10 सालों तो 10-10 हज़ार 15-15 हज़ार से कम कर रहे हैं। कल सरकार एक एक्ट जरूर लैके आई आ, लेकिन वो NS स्टाफ नूं इन्हां ने काउंट नहीं किया क्योंकि यह सेंटर स्पोंसर स्कीम के अंडर ने। सरकार ने इतने पहला सूँ पता हो 6-7 महीने सर्व सिक्ख्या अभियान से रमसाले रेगूलर किया एजुकेशन के, वह भी सेंटर स्पोंसर स्कीम के अंडर से। जे सरकार उन्होंने रेगूलर कर सकती है तो NHM स्टाफ में क्यों नहीं? क्योंकि एजुकेशन भी उन्नी जरूरी है जिनी हैल्थ जरूरी है पंजाब के लोगों लिए। हरियाणा के विच इक्वल वर्क इक्वल पे दिता है, हिमाचल इक्वल वर्क इक्वल पे दिता, राजस्थान इक्वल वर्क इक्वल पे, पंजाब क्यों नहीं? मेरिया आशा भैन वर्कर ने ना, इन्हें ये फील्ड वर्कर ने, इन्हें 5-5, 6-6 हज़ार की फील्ड वर्कर कर दिया ने, इन्हें तनखा क्यों नहीं लाई सरकार ने? साढ़े पंजाब सरकार मुर्दाबाद, पंजाब सरकार मुर्दाबाद। जिहड़ा साडा रेगूलर स्टाफ आ उन्हां दी भी यही मंग आ, 6वां कमीशन उन्होंने एक नाँ दा ही लागू किया कागजां च, तनखाहां च वाधा किसे ते नहीं होया। मैनूं तां ऐ लगदा उन्हां दी तनखाह घटन गईआं पिछेवें पे कमीशन च। साडी मुख्यमंत्री साहब नूं हथ बन के बेनती है, उन्हां दे परिवारक मैंबर भी हैल्थ डिपार्टमेंट च कम करदे ने, उन्हां नूं पुछो NHM स्टाफ दा की हाल आ, किन्नियां घट सैलरियां ने। पंजाब सरकार मुर्दाबाद, पंजाब सरकार मुर्दाबाद। गल करिए तुहाडे वल्लों गलबात का रस्ता खोलने की कोशिश की गई है, जे गल करिए प्रदर्शन तो किए जा रहे हैं, पर सरकार वालों तुहानू की जवाब मिले? मिनिस्टर साहब नू ते कई बारी अपने डिस्ट्रिक्ट लैवल दे उत्ते रिप्रजेंटेशन इन प्रॉपर फॉर्मेट देईदा, पर वो एक कागज़ का टुकड़ा बन के रह जाती है। असी तो फिर CM साहब नू कहने भी तुसी इन्नियां अच्छी पॉलिसियां लिया रहे हो, रब तुहानू सेहतां दवे, तो आ NHM सिस्टरां नू ते डॉक्टरां नू पक्का करन दी मुहिम नू अर्लीएस्ट लागू किया जाए। किन्ने समय तो जो गल करिए किन्ने समय तो यह मंगा इस तो बच्चों का डॉक्टर हाँ, ठीक है, मैं 20-30 हज़ार च लगा सीगा, थोड़े थोड़े सैलरी वधी है, स्टाफा तो 10-10 हज़ार च काम कर रही, अजकल 40-40 हज़ार लोगों के परिवार का खर्चा है। जे 40-50 हज़ार घर का खर्चा है तो इन्हों की सैलरिया तो अध्यापकों तो भी घट ने, तो इनू पक्के तो जल्दी सैलरिया इनक्रीज़ कीतियां जान, पे स्केल किया जाए तो रेगूलर किया जाए। हरियाणा च भी रेगूलर कर दिते ने, होर भी कई स्टेटा च काम चल रहा है, तो पंजाब च क्यों नहीं? मैम तुसी की कहना चाहोगे पूरे मुद्दे ते? 12 साल हो गए इस डिपार्टमेंट की आए नूं, ते सर साडी सैलरी कितनी है? 15 या 16 हज़ार। दसो कि साडा गुजारा हो जाएगा, जां फिर साडे आने वाले बच्चों का असीं की करांगे उन्हां वास्ते?
ਅਸੀਂ ਦਿਨ ਰਾਤ ਲੱਗ ਕੇ ਇੱਥੇ ਕੰਮ ਕਰ ਰਹੇ ਹਾਂ। ਸਾਡਾ ਹੜਤਾਲ ਨੂੰ 'ਤੇ ਵੀ ਜਾਣ ਨੂੰ ਦਿਲ ਨਹੀਂ ਕਰਦਾ ਕਿ ਸਾਡੇ ਜਿਹੜੇ ਪਿੱਛੇ ਉਹ ਹੈਗੇ, ਅਸੀਂ ਉਹਨਾਂ ਦੇ ਕੁਛ ਵੀ ਨਹੀਂ ਕਰ ਸਕਦੇ, ਬੁਰਾ ਨਹੀਂ ਕਰ ਸਕਦੇ ਕਿਸੇ ਦਾ ਵੀ। ਸਾਡੇ ਕੋਲ ਇੰਨਾ ਕੰਮ ਹੈ, ਮਮਤਾ ਦਿਵਸ ਹੈ, RCH ਹੈ, ਸਾਰਾ ਕੁਛ ਹੈ, ਪਰ ਗੌਰਮੈਂਟ ਸਾਡੇ ਵੱਲ ਦੇਖਦੀ ਵੀ ਨਹੀਂ, ਧਿਆਨ ਵੀ ਨਹੀਂ ਦਿੰਦੀ ਕਿ ਅਸੀਂ ਵੀ NRH ਇੰਪਲਾਈ ਹਾਂ ਜਾਂ ਕੀ ਹਾਂ। ਉਹ ਤਾਂ ਸਾਨੂੰ ਕੀ ਸਮਝਦੇ, ਕੁਛ ਵੀ ਨਹੀਂ ਸਮਝਦੇ ਕਿ ਉਹ 15,000 ਜਾਂ 16,000 ਵਿੱਚ ਆਪਣਾ ਗੁਜ਼ਾਰਾ ਕਰ ਲੈਣਗੇ। ਜੇ ਉਹ ਕਰ ਲੈਣਗੇ ਫਿਰ ਅਸੀਂ ਵੀ ਕਰ ਦਾਂਗੇ। ਪਰ ਉਹਨਾਂ ਕੋਲ ਪੁੱਛੋ ਕਿ ਉਹਨਾਂ ਦੀ ਤਨਖਾਹ ਕਿੰਨੀ ਹੈ। ਜੇ ਉਹ 5 ਸਾਲ ਕੰਮ ਕਰਦੇ ਆ ਤਾਂ ਉਹਨਾਂ ਦੀ ਪੈਨਸ਼ਨ ਲੱਗ ਜਾਂਦੀ ਹੈ। ਜੇ 2 ਵਾਰੀ 10 ਸਾਲ ਕੰਮ ਕਰ ਲੈਣਗੇ ਤਾਂ 2 ਪੈਨਸ਼ਨਾਂ ਹੋ ਜਾਣਗੀਆਂ। ਸਾਡਾ ਕੁਛ ਵੀ ਨਹੀਂ ਹੈ। ਕਮ ਸੇ ਕਮ ਸਰਕਾਰ ਨੂੰ ਇਹ ਤਾਂ ਸੋਚਣਾ ਚਾਹੀਦਾ ਹੈ ਕਿ 12-12 ਸਾਲਾਂ ਤੋਂ ਅਸੀਂ ਇੱਥੇ ਕੰਮ ਕਰ ਰਹੇ ਹਾਂ, ਕਮ ਸੇ ਕਮ ਉਹਨਾਂ ਨੂੰ ਇਹ ਤਾਂ ਧਿਆਨ ਵਿੱਚ ਆ ਜਾਣ। ਚੱਲ ਇਹਨਾਂ ਦੀ ਜੇ ਅਸੀਂ ਇਹਨਾਂ ਨੂੰ ਰੈਗੂਲਰ ਨਹੀਂ ਕਰ ਸਕਦੇ ਤਾਂ ਤਨਖਾਹ ਤਾਂ ਬਰਾਬਰ ਦਿੱਤੀ ਜਾਵੇ। ਜੇ ਅਸੀਂ ਕੰਮ, ਅਸੀਂ ਜੇ ਕੰਟਰੈਕਟ ਵਾਲੇ ਇੰਪਲਾਈ ਹਾਂ, ਰੈਗੂਲਰ ਇੰਪਲਾਈ ਹੈ, ਕੰਮ ਸਾਡੇ ਤੋਂ ਰੈਗੂਲਰ ਤੋਂ ਵੀ ਜ਼ਿਆਦਾ ਲਿੱਤਾ ਜਾ ਰਿਹਾ। ਅਸੀਂ ਤਾਂ ਕਦੇ ਮਨਾ ਨਹੀਂ ਕਰਿਆ ਕਿ ਅਸੀਂ ਕੰਟਰੈਕਟ ਵਾਲੇ ਹਾਂ, ਸਾਡਾ ਕੰਮ ਵੀ ਉਨਾ ਹੋਏਗਾ ਫਿਰ ਜਿੰਨੀ ਸਾਡੀ ਤਨਖਾਹ ਹੈ। ਇਹ ਤਾਂ ਕਦੇ ਇਸ ਗੌਰਮੈਂਟ ਨੇ ਸੋਚਿਆ ਨਹੀਂ। ਅਸੀਂ ਤਾਂ ਬਿਲਕੁਲ ਇਹ ਕਰਦੇ ਹਾਂ ਕਿ ਸੇਵਾ ਕਰ ਰਹੇ ਹਾਂ ਅਸੀਂ, ਪਰ ਸਾਨੂੰ ਸੇਵਾ ਤਸੱਲੀ ਬਖਸ਼ ਸਾਡੀ ਤਾਂ ਹੋਏਗੀ ਜੇ ਸਾਡੇ ਪੱਲੇ ਕੁਛ ਹੋਏਗਾ। ਸਾਡੇ ਪੱਲੇ ਤਾਂ ਕੁਛ ਵੀ ਨਹੀਂ ਹੈ ਸਰ। ਮੈਂ 2008 'ਚ ਲੱਗੀ ਹੋਈ ਹਾਂ। 2008 ਤੋਂ ਮੈਂ ਥੋੜ੍ਹੇ ਪੈਸਿਆਂ 'ਚ ਕੰਮ ਕਰ ਰਹੀ ਹਾਂ। ਕੋਈ ਪੁੱਛਣ ਨਹੀਂ ਆਉਂਦਾ ਕਿ ਕਿੰਨੇ ਪੈਸਿਆਂ 'ਚ ਕੰਮ ਕਰ ਰਹੇ। ਕੋਈ ਸਾਡਾ ਦੇਖਭਾਲ ਨਹੀਂ ਹੁੰਦੀ ਆ ਕਿ ਇਹ ਬਿਮਾਰ ਹੋ ਗਏ, ਇਹਨਾਂ ਨੂੰ ਕੋਈ ਮੈਡੀਕਲ ਦਾ ਦਈਏ ਜਾਂ ਕੁਛ ਦਈਏ, ਕੁਛ ਨਹੀਂ ਦਿੰਦੇ। ਕਰੋਨਾ ਟਾਈਮ ਸਾਰੇ ਘਰ ਸੀ, ਅਸੀਂ ਡਿਊਟੀਆਂ ਕੀਤੀਆਂ, ਸਾਨੂੰ ਫਿਰ ਵੀ ਨਹੀਂ ਪੁੱਛਦਾ ਕੋਈ। ਸਾਡਾ ਕੋਈ ਪੇ ਕਮਿਸ਼ਨ ਨਹੀਂ ਲਾਉਂਦਾ, ਕੋਈ ਕੁਛ ਨਹੀਂ ਦਿੰਦਾ ਸਾਨੂੰ, ਕੋਈ ਤਨਖਾਹ ਵੀ ਨਹੀਂ ਚੱਜ ਨਾਲ ਦਿੰਦੇ। ਤਾਂ ਦੱਸੋ ਅਸੀਂ ਕੀ ਕਰ ਸਕਦੇ, ਸਾਡੇ ਵੀ ਬੱਚੇ ਆ, ਅਸੀਂ ਵੀ ਰੋਟੀ ਖਾਣੀ ਹੈ। ਅਤੇ 6th ਪੇ ਕਮਿਸ਼ਨ ਦੀ ਗੱਲ ਕਰੀਏ, ਕਿਹੜੀਆਂ ਸੋਧਾਂ ਚਾਹੁੰਦੇ ਹੋ ਕਿ ਕੀ ਬਦਲਿਆ ਹੋਣਾ ਚਾਹੀਦਾ? ਸਰ, ਸੈਲਰੀ ਇਨਕਰੀਜ਼ ਹੋਣੀ ਚਾਹੀਏ, ਰੈਗੂਲਰ ਹੋਣਾ ਚਾਹੀਏ, ਮੈਡੀਕਲ ਮਿਲਣਾ ਚਾਹੀਏ, ਹੈਲਥ ਜੋ ਫੈਸਿਲਿਟੀਜ਼ ਆ ਸਾਰੀ ਪ੍ਰੋਵਾਈਡ ਕਰਨੀ ਹੈ ਸਰ, ਇਹ ਸਭ ਚੀਜ਼ਾਂ ਚਾਹਤੇ ਹਾਂ। ਪਰ ਅਸੀਂ ਇਹ ਕਹਿ ਰਹੇ ਹਾਂ ਵੀ ਜਦੋਂ ਬਾਕੀਆਂ ਨੂੰ ਤਨਖਾਹ ਦਿੱਤੀ ਜਾਂਦੀ ਹੈ, ਸਾਨੂੰ ਕਿਉਂ ਨਹੀਂ? ਸਾਨੂੰ 12-12, 13-13 ਸਾਲ ਹੋ ਗਏ ਕੰਮ ਕਰਦਿਆਂ ਨੂੰ, ਤਾਂ ਕਿ ਸਾਨੂੰ ਕੋਈ ਪੁੱਛ ਹੀ ਨਹੀਂ ਰਿਹਾ। ਕਰੋਨਾ ਦੇ ਵਿੱਚ ਸਾਰੇ ਬੈਠੇ ਰਹਿੰਦੇ ਸੀ, AC ਲਗਾ ਕੇ ਅਸੀਂ ਪੇਸ਼ੈਂਟ ਨੂੰ ਕੁਆਰੰਟਾਈਨ ਕਰਕੇ ਜਾਂਦੇ ਸੀ ਕਿੱਟਾਂ ਦੇ ਕੇ ਆਉਂਦੇ ਸੀ, ਕਿਉਂ ਕੀ ਗੱਲ, ਸਾਡੇ ਬੱਚੇ ਨਹੀਂ ਆ, ਸਾਡੇ ਵੀ ਬਾਲ ਬੱਚੇ ਆ, ਸਾਨੂੰ ਨਹੀਂ, ਸਾਨੂੰ ਪੱਕੇ ਕਰਨਾ, ਸਾਨੂੰ ਤਨਖਾਹ ਹੀ ਦਿੱਤੀ ਜਾਵੇ, ਬਾਲੀ ਨਹੀਂ ਤਾਂ ਥੋੜ੍ਹੀ ਕੁਛ ਫਿਕਸ ਕਰ ਦੇਣਾ। ਲੇਕਿਨ ਅਸੀਂ ਇੱਦਾਂ ਨਹੀਂ ਕੰਮ ਕਰਨਾ, ਬਹੁਤ ਕਰ ਲਿਆ। ਹੁਣ ਕਿੰਨੀ ਤਨਖਾਹ ਦਿੱਤੀ ਜਾਂਦੀ ਹੈ ਜੇ ਗੱਲ? ਸਾਡੀ ਤਨਖਾਹ ਤਾਂ ਹੈ ਹੀ ਨਹੀਂ, ਕਨੈਕਟ ਵਾਸਤੇ ਇੰਡਸਟਰੀ ਇਨਸੈਂਟਿਵ ਹੈ, ਉਹ ਮਿਲ ਜੇ, ਕਿੰਨਾ ਮਿਲ ਜਾਵੇ, 4 ਬਣ ਗਿਆ, 5 ਬਣ ਗਿਆ, 4-5 'ਚ ਕੋਈ ਗੁਜ਼ਾਰਾ ਕਰਕੇ ਦਿਖਾਵੇ। CM ਹੈ, ਕੋਈ ਵੀ ਹੈ, ਮਤਲਬ ਉਹਨਾਂ ਦੀ ਜੇ 1 ਵਾਰੀ ਕੰਮ ਕਰ ਲਿਆ 5 ਸਾਲ, ਉਹਨਾਂ ਦੀ ਪੈਨਸ਼ਨ ਲੱਗ ਗਈ, 10 ਸਾਲ ਕਰ ਲਿਆ 2 ਲੱਗ ਗਈ, ਅਤੇ ਇੱਥੇ ਆਸ਼ਾ ਵਰਕਰਾਂ ਨੂੰ ਕਿਉਂ ਨਹੀਂ ਪੁੱਛਿਆ ਜਾਂਦਾ? ਜਦਕਿ ਆਸ਼ਾ ਵਰਕਰ ਹੀ ਕੰਮ ਚੱਕਦੀ ਹੈ, ਜੇ ਕੋਈ ਬੱਚੇ ਦਾ ਤਾਂ ਆਸ਼ਾ ਵਰਕਰ, ਕੋਈ ਸਰਵੇ ਆ ਗਿਆ ਤਾਂ ਆਸ਼ਾ ਵਰਕਰ, ਜੇ ਕੋਈ ਕਰੋਨਾ ਦਾ ਆ ਗਿਆ ਤਾਂ ਆਸ਼ਾ ਵਰਕਰ, ਡੇਂਗੂ ਆ ਗਿਆ ਤਾਂ ਆਸ਼ਾ ਵਰਕਰ, ਕਿਉਂ ਆਸ਼ਾ ਵਰਕਰ ਤੋਂ ਕੰਮ ਲਿੱਤਾ ਜਾਂਦਾ? ਆਸ਼ਾ ਵਰਕਰ ਦਾ ਕੋਈ ਉਹ ਨਹੀਂ ਹੈਗਾ। ਆਸ਼ਾ ਵਰਕਰ ਵੀ ਇੱਕ ਇਨਸਾਨ ਹੈ, ਉਹਦੇ ਵੀ ਕੋਈ ਤਨਖਾਹ ਹੋਵੇ, ਵੋਟਾਂ ਕਰਨੀਆਂ ਤਾਂ ਆਸ਼ਾ ਸਰਵੇ ਕਰੇ, ਕਿਉਂ ਇੱਦਾਂ ਕੀਤਾ ਜਾਂਦਾ? ਜੇ ਗੱਲ ਕਰੀਏ, ਵੋਟਾਂ ਬਹੁਤ ਨੇੜੇ ਨੇ, ਤੁਸੀਂ ਚੋਣਾਂ ਦੀ ਗੱਲ ਕੀਤੀ ਹੈ, ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਕੀ ਚੇਤਾਵਨੀ ਹੈ? ਚੇਤਾਵਨੀ ਵੋਟ ਨਹੀਂ ਡਾਲੇਗੀ, ਵੋਟ ਕੀ, ਅਸੀਂ ਉਹਦੇ ਅੱਗੇ ਜਾ ਕੇ ਧਰਨਾ ਲਾਵਾਂਗੇ, ਕੋਠੀ ਦੇ ਅੱਗੇ ਜਾ ਕੇ ਉਹਨਾਂ ਦਾ ਗੇਟ ਭੰਨਾਂਗੇ ਵੀ ਕਿਉਂ ਨਹੀਂ ਸਾਨੂੰ ਪੱਕੇ ਕੀਤਾ ਜਾਂਦਾ? 12-12 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ, ਸਾਡਾ ਉਹ ਵੋਟਾਂ ਕਿਉਂ ਲਿੱਤੀਆਂ ਜਾਂਦੀਆਂ? ਜਦੋਂ ਵੋਟ ਲੈਣੀ ਹੁੰਦੀ ਉਦੋਂ ਕਿ ਘਰੇ ਪੈਰੀ ਹੱਥ ਲਾਉਂਦੇ ਆ, ਜਦੋਂ ਜਿੱਤ ਜਾਂਦੇ ਉਦੋਂ ਕੋਈ ਪੁੱਛਦਾ ਨਹੀਂ ਸਾਨੂੰ, ਉਦੋਂ ਤੂੰ ਕੌਣ ਅਤੇ ਮੈਂ ਕੌਣ, ਉਦੋਂ ਤਾਂ ਕੋਈ ਆਉਂਦਾ ਹੀ ਨਹੀਂ ਮੁੜ ਕੇ, ਉਦੋਂ ਬਹੁਤ ਵਾਅਦੇ ਕੀਤੇ ਜਾਂਦੇ, ਅਸੀਂ ਐਂ ਕਰ ਦਿਆਂਗੇ, ਅਸੀਂ ਇਹ ਕਰ ਦਿਆਂਗੇ, ਕੁਛ ਵੀ ਨਹੀਂ ਕਰਦਾ ਕੋਈ। ਸਾਨੂੰ ਇਹ ਦੇਖ ਲਓ ਹੁਣ 12 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ, ਕਿੰਨੀਆਂ ਸਰਕਾਰਾਂ ਬਦਲ ਗਈਆਂ ਪਰ ਕਿਸੇ ਨੇ ਕੋਈ ਸਲਿਊਸ਼ਨ ਨਹੀਂ ਕੱਢਿਆ, ਪਰ ਅਸੀਂ ਇਹ ਕਹਿੰਦੇ ਵੀ ਸਾਨੂੰ ਪੱਕੇ ਕੀਤਾ ਜਾਵੇ। ਪੁਰਾਣਾ ਹੈ, ਯਹਾਂ ਪਰ ਕੋਈ ਫੈਸਿਲਿਟੀ ਨਹੀਂ ਹੈ, ਯਹਾਂ ਵਾਟਰ ਟੈਂਕ ਹੈ ਪਰ ਉਸਮੇਂ ਪਾਣੀ ਨਹੀਂ ਹੈ, ਕੋਈ ਸਫਾਈ ਨਹੀਂ ਹੈ, ਕੁਛ ਨਹੀਂ ਹੈ ਸਰ, ਮੈਡੀਕਲ ਇਹ ਸਭ ਚੀਜ਼ਾਂ ਕੇ ਸਰਵੇ ਹੋਣੇ ਚਾਹੀਏ, ਜੋ ਵੀ ਕਮੀ ਹੈ ਹੋਸਪਿਟਲ ਮੇਂ ਵੋ ਪੂਰੀ ਹੋ, ਇਹ ਵੀ ਗੌਰਮੈਂਟ ਕੋ ਦੇਖਣਾ ਚਾਹੀਏ। ਸੋ ਮੰਗਾਂ ਰੱਖੀਆਂ ਜਾ ਰਹੀਆਂ ਨੇ। ਗੱਲ ਕਰੀਏ ਹੋਸਪਿਟਲ ਦੇ ਸਟਾਫ ਵੱਲੋਂ ਵੀ ਜੇ ਗੱਲ ਕਰੀਏ, ਕਾਫੀ ਜੋ ਗੱਲਾਂ ਨੇ ਉਹ ਉਜਾਗਰ ਕੀਤੀਆਂ ਗਈਆਂ ਨੇ NHM ਵਰਕਰਾਂ ਨੂੰ ਲੈ ਕੇ, ਨਰਸਿੰਗ ਸਟਾਫ ਨੂੰ ਲੈ ਕੇ, ਅਤੇ ਮੰਗਾਂ ਵੀ ਤਾਂ ਲੰਬੇ ਸਮੇਂ ਤੋਂ ਚੱਲ ਰਹੀਆਂ ਨੇ, ਪਰ ਇਹਨਾਂ ਮੰਗਾਂ 'ਤੇ ਕੋਈ ਗੌਰ ਨਹੀਂ ਫਰਮਾਈ ਜਾ ਰਹੀ। ਗੱਲ ਕਰੀਏ CM ਚੰਨੀ ਦੇ, ਆਪਣੇ ਸ਼ਹਿਰ ਦੇ ਵਿੱਚ ਵੀ ਵੱਡੇ ਪੱਧਰ 'ਤੇ ਰੋਜ਼ਾਨਾ ਜੇ ਗੱਲ ਕਰੀਏ ਸੜਕਾਂ 'ਤੇ ਰੋਜ਼ ਮੁਜ਼ਾਹਰੇ ਹੋ ਰਹੇ ਨੇ, ਪਰ ਐਲਾਨ ਤਾਂ ਦੂਜੇ ਸ਼ਹਿਰਾਂ ਦੀਆਂ ਸਟੇਜਾਂ ਤੋਂ ਕਰ ਦਿੱਤੇ ਜਾਂਦੇ ਨੇ, ਪਰ ਇਹਨਾਂ ਵਰਕਰਾਂ ਦੇ ਲਈ, ਇਹਨਾਂ ਫਰੰਟਲਾਈਨ ਵਰਕਰਾਂ ਦੇ ਲਈ ਕੋਈ ਕਦਮ ਆਖਿਰ ਕਿਉਂ ਨਹੀਂ ਚੁੱਕਿਆ ਜਾ ਰਿਹਾ? ਇਹ ਸਵਾਲ ਮੌਜੂਦਾ ਸਰਕਾਰ 'ਤੇ ਬਣਦੇ ਨੇ, ਅਤੇ ਜੇਕਰ ਜਲਦੀ ਹੀ ਇਹਨਾਂ ਦੀਆਂ ਮੰਗਾਂ ਉੱਪਰ ਕੋਈ ਗੌਰ ਨਹੀਂ ਕੀਤਾ ਗਿਆ ਤਾਂ ਆਉਣ ਵਾਲੀਆਂ 2022 ਦੀਆਂ ਚੋਣਾਂ ਦੇ ਵਿੱਚ ਵੀ
जो सरकार है उसनू इस गलती दा जा कह लो इस अणदेखी दा वड्डा खामियाजा भुगतना पै सकता है। सो कैमरामैन अमित राठी दे नाल मैं प्रदीप धीमान, वॉइस ऑफ पंजाब टीवी दे लई।